नानक दुनिया कैसी हो। नानक दुनिया कैसी हो, नानक दुनिया कैसी होई, नानक दुनिया कैसी होई, दुनिया कैसी हो, नानक दुनिया कैसी होई, कैसी हो, सालक मेते ना रहे सालक मित न रहया कोई, दुनिया कैसी होई, नानक दुनिया कैसी होई, दुनिया कैसी हो, भाई बंदी हेत चुकाया, भाई बंदी बंदी बंदी
बंदी बंदी बंदी है ते बंदी
रत्ता तू रत्ता दुनी सिंह ता तू रत्ता दुनी सिंह मर्ग मर्ग सवाईनी जो भरे आता लदे दीन गवाया दुनी स्या दुनी ना किते कम दुनिया कैसी होई दुनिया मुकाम फानी दुनिया मुकाम फानी दुनिया कैस मुकाम में मुकाम कर कर बैसना दुनिया में रह रहे हैं पिछले हफ्ते तो ये सब्जेक्ट आरंभ होया सी ते मैं अर्ज कीती सी जेड़ा जीवन का हिस्सा है मनुख उसनू नहीं विचार रहा बहुत देर होई एक बार एक एग्जाम्पल दित्ती सी कि अखां मीलों तक देख दिया ने अखां विच जोत है शक्ति है मीलों तक देख सकदियां ने पर केड़ी अजीब घटना है ओ मीलों तक देख सकन वालियां अखां अपना मुंह नहीं देख सकदियां दूर तक देख सकदियां अपना मुंह नहीं देख सकदियां अपना मुंह नू कोई शीशा दिखाए अपने मुंह ते लग्या होया दाग उसनू कोई दसे जिन्नी देर शीशे दे सामने नहीं जांदियां अखां दूर दूर आड़े देखन दी शक्ति रखन वालियां अपना मुंह नहीं देख सकदियां एक आट है मनुख दूरदर्शी है हुण ते दूरदर्शी बनन दे होर बड़े वड्डे साधन बना रहे हजारां कोहां ते बैठा होया कोई गा रहा है कोई बोल रहा है ते हजारां कोहां दी दूरी ते बैठा होया कोई देख रहा है सुन रहा उन्हूं दूरदर्शन आखन लग पे ने टीवी नूं लोग की आखदे ने साडी बोली विच उन्हूं दूरदर्शन ही आखदे ने दूरदर्शन वाले अजे तक भी तू
अपनिया अखां विच ए ताकत नहीं पैदा कर सकता जिन्ना चिर कोई ना दिखाए उन्नी देर ये अखां अपना मूँह देख सकन नहीं देख सकदियां कोई दिखाए मनुख नूं नेड़े देखण दी गल औखी हुंदी है दूर दी सौखी हुंदी है दुनिया दा मैं हिस्सा आना दुनिया दा हिस्सा दुनिया मेरा जीवन दा भाग है मैं दुनिया दा एक भाग हाँ एक हिस्सा हाँ दुनिया मेरे बहुत नेड़े है क्योंकि मैं दुनिया दे विच बस रहा पता नहीं यो कारण है मैं दुनिया नूं नहीं पछाण रहा जे कदी पछाण हाँ गुरु रहमत करे मैनू शीशे वांगू गुरबाणी जिहड़ी है उस दस देवे दुनिया की है जरूरत है पिछली बात कीती सी असी दुनिया का हिस्सा सानू जरूरत है दुनिया नू पछाणी है नुकसान भी उठा रहे हैं फायदे भी इस दुनिया विच ने बदसूरती भी इस दुनिया विच है खूबसूरती भी इस दुनिया विच है वैन भी इस दुनिया विच ने हास्से भी इस दुनिया विच ने खुशबुआं भी इस दुनिया विच ने महकदे फुल भी इस दुनिया विच ने रूड़ियां भी इस दुनिया विच ने इसलिए दुनिया नूं पछाण लो आपां इहो सब्जेक्ट शुरू कीता होया पिछली बार तो दुनिया की है पिछली बार दा इह पहलू सी कि दुनिया विच मित्र नहीं मिलदे सौदेबाज मिलदे ने सुखां दे साथी मिलदे ने गल्ली सो सज्जन भी मिलदे ने गल्लां वाले मिलदे ने पर जदों मित्रां दी ढूंढ विच निकलनी ना उह एक ढूंढेंदी नाल मित्र नहीं मिलदे इस दुनिया विच ते मनुख मजबूरन उन्हां मतलब प्रस्तान नूं ही अपने जीवन दा साथी बनाई फिरदा है भुलेखे नाल उन्हां विच ही जीवन गुजार रहा है उन्हां नूं ही अपना समझी फिरदा है पिछली बार दे क्या फैसन केड्डी अजीब गल है हजारां दे कातल भी सज्जन कुमार खवांदे ने कदी इतिहास दे पन्नियां ते सन हजारां दे कातल सज्जन ठग खवांदे सन पछाणन दी लोड़ सी मैं पिछली बार नूं लड़ी जोड़ना चाहना पर केड़ी अजीब गल है हुण अगला पक्ष भी लेना चाहना कहन लगे तू किसे नूं सोचना ते छड्ड दे चलो हुण जरा अपनी सियाणप अपनी दनाई अपने फैसलियां ते ही निगाह मार दुनिया कैस मुकाम में दुनिया केहो जिहा ठिकाना है केहो जी रहायश का है तेनू केहो जी चाहीदी पहली लाइन विच एक गल आखी ने कहिंदे ने मुकाम कर घर बैसना
ਜੇ ਕਿਸੇ ਨੂੰ ਕੋਈ ਘਰ ਰਿਹਾਇਸ਼ ਲਈ ਮਿਲੇ ਉਹ ਆਖੇ ਇਹ ਮੇਰਾ ਘਰ ਹੈ ਮੈਂ ਇਹਦੇ ਵਿੱਚ ਰਹਿਣਾ ਮੈਨੂੰ ਘਰ ਨੂੰ ਰਿਹਾਇਸ਼ਗਾਹ ਨੂੰ ਆਪਣੇ ਸੁੱਖਾਂ ਦਾ ਸਮਾਨ ਸਮਝਦਾ ਸਾਰੀ ਥਕਾਵਟ ਸ਼ਾਮਾਂ ਨੂੰ ਜਦੋਂ ਘਰ ਆਉਂਦਾ ਸਾਰੇ ਦਿਨ ਦੀ ਥਕਾ ਹਾਲਾਂਕਿ ਦੌਲਤ ਬਾਹਰ ਕਮਾਉਂਦਾ ਘਰ ਦਾ ਖਰਚ ਹੀ ਕਰਦਾ ਹੈ ਦੌਲਤ ਬਾਹਰ ਕਮਾਉਂਦਾ ਹੈ ਹਜ਼ਾਰਾਂ ਦੋਸਤ ਬਣਨ ਵਾਲੇ ਬਾਹਰ ਹੀ ਮਿਲਦੇ ਨੇ ਘਰ ਵਿੱਚ ਤੇ ਦੋ ਚਾਰ ਜੀ ਪਰਿਵਾਰ ਦੇ ਹੁੰਦੇ ਨੇ ਬਾਹਰ ਦਾ ਅਦਾਰਾ ਬੜਾ ਵੱਡਾ ਹੁੰਦਾ ਘਰ ਤੇ ਦਸ ਵੀਹ ਪੰਜਾਹ ਸੌ ਫੁੱਟ ਦਾ ਹੀ ਹੁੰਦਾ ਸੌ ਗਜ਼ ਦਾ ਹੀ ਹੁੰਦਾ ਪਰ ਕਿੱਡੀ ਅਜੀਬ ਗੱਲ ਹੈ ਮਨੁੱਖ ਸਾਰੇ ਦਿਨ ਦੀ ਥਕਾਵਟ ਘਰ ਆ ਕੇ ਉਤਾਰਦਾ ਸਮਝਦਾ ਘਰ ਆਇਆ ਹੁਣ ਥਕਾਵਟ ਉਤਰ ਜਾਏਗੀ ਘਰ ਦੇ ਜੀ ਵੀ ਆਖਦੇ ਨੇ ਕੋਈ ਕੰਮ ਕਰਨਾ ਚਾਹੇ ਆਰਾਮ ਕਰ ਲਓ ਸਾਰੇ ਦਿਨ ਦੇ ਥੱਕੇ ਹੋਏ ਘਰ ਆਰਾਮਗਾਹ ਘਰ ਸੁੱਖਾਂ ਦਾ ਸਮਾਨ ਹੈ ਪਰ ਗੁਰੂ ਨੇ ਖਿਆਲ ਦੇ ਦਿੱਤਾ ਕਹਿੰਦੇ ਨੇ ਜਿਸ ਘਰ ਵਿੱਚ ਬੈਠੇ ਹਾਂ ਤੋਖਲਾ ਹੀ ਬਣਿਆ ਰਹੇ ਦੁੱਖ ਦੁੱਖ ਹੀ ਲੱਗੀ ਰਹੇ ਤੇ ਪਤਾ ਨਹੀਂ ਅਗਲੇ ਪਲ ਕਿਸੇ ਨੇ ਕੰਨੂ ਫੜ ਕੇ ਬਾਹਰ ਕੱਢ ਦੇਣਾ ਕਾਹਦਾ ਘਰ ਹੈ ਕਾਹਦਾ ਘਰ ਹੈ ਕਿਰਾਏ ਵਾਲੇ ਨੇ ਵੀ ਕਿਰਾਏਦਾਰ ਨੇ ਤੇ ਕੋਲੋਂ ਮਕਾਨ ਖਾਲੀ ਕਰਾਉਣਾ ਹੋਵੇ ਦੋ ਚਾਰ ਦਸ ਦਿਨ ਵੀਹ ਦਿਨ ਮਹੀਨੇ ਦੀ ਨੋਟਿਸ ਦੇਗਾ ਨੋਟਿਸ ਦੇਗਾ ਤਾਂ ਹੀ ਮਕਾਨ ਖਾਲੀ ਕਰਾਏਗਾ ਅੱਜ ਦਾ ਨਿਯਮ ਹੈ ਪਰ ਕਿੱਡੀ ਅਜੀਬ ਗੱਲ ਹੈ ਜਿਸ ਦੁਨੀਆਂ ਨੂੰ ਤੂੰ ਆਪਣਾ ਘਰ ਸਮਝੀ ਬੈਠਾ ਹੈ ਜਿਸ ਦਿਨ ਇਹ ਦੁਨੀਆਂ ਤੇਰੇ ਕੋਲੋਂ ਛੁਡਾਉਣੀ ਹੋਈ ਤੈਨੂੰ ਇੱਕ ਪਲ ਦਾ ਨੋਟਿਸ ਵੀ ਨਹੀਂ ਦਿੱਤਾ ਜਾਣਾ ਇੱਕ ਰੱਤੀ ਬਿਲ ਮੰਨਾ ਦੇਵਨੀ ਬਣ ਜਾ ਰਿਹਾ ਮਿੱਤਰਾ ਇੱਕ ਰੱਤੀ ਬਿਲ ਮੰਨਾ ਦੇਵਨੀ ਬਣ ਜਾ ਰਿਹਾ ਮਿੱਤਰਾ ਉਨੀ ਤੁਕੜੇ ਪਾਏ ਹੱਥ ਬੜੇ ਮਜ਼ਬੂਤ ਹੱਥ ਪੈ ਗਏ ਨੇ ਉਹਨੇ ਇੱਕ ਰੱਤੀ ਭਰ ਦੇਰ ਕਰਨ ਦਾ ਵੀ ਸਮਾਂ ਤੈਨੂੰ ਨਹੀਂ ਦਿੱਤਾ ਦੋ ਚਾਰ ਦਿਨ ਦਸ ਦਿਨ ਦਾ ਨੋਟਿਸ ਤਾਂ ਕਿਤੇ ਰਹਿ ਗਿਆ ਚੰਗਾ ਘਰ ਹੈ ਕਿਰਾਏ ਤੇ ਵੀ ਹੋਵੇ ਮੈਂ ਇੱਕ ਵਾਰ ਕੀਤੀ ਸੀ ਮਨੁੱਖ ਆਪਣਾ ਘਰ ਕਿਉਂ ਬਣਾਉਣਾ ਚਾਹੁੰਦਾ ਹੈ ਤਾਂ ਕਿ ਉੱਥੇ ਮੈਨੂੰ ਕੋਈ ਅਚਾਨਕ ਕੱਢ ਨਾ ਸਕੇ ਗੁਰੂ ਨੇ ਵੀ ਬਾਣੀ ਵਿੱਚ ਆਖਿਆ ਕਹਿਣ ਲੱਗੇ ਮਨ ਮੇਰੇ ਮਨ ਮੇਰੇ ਸਤਿਗੁਰ ਕੇ ਭਾਣੇ ਚੱਲ ਮਨ ਮੇਰੇ ਸਤਿਗੁਰ ਕੇ ਭਾਣੇ ਚੱਲ ਫਿਰ ਕੀ ਹੋਏਗਾ ਨਿਜ ਘਰ ਵਸੇ ਫਿਰ ਤੂੰ ਆਪਣੇ ਘਰ ਵਿੱਚ ਰਹੇਗਾ ਆਪਣੇ ਘਰ ਵਿੱਚ ਨਿਜ ਘਰ ਵਸੇ ਅੰਮ੍ਰਿਤ ਪੀਵੇ ਤਾਂ ਸੁੱਖ ਲਹੇ ਮਹਲ ਸਤਿਗੁਰ ਕੇ ਭਾਣੇ ਚੱਲ ਅਜੇ ਤਾਂ ਤੂੰ ਤੂੰ ਐਸੇ ਕਿਰਾਏਦਾਰ ਦੇ ਰੂਪ ਵਿੱਚ ਘਰ ਵਿੱਚ ਹੈ ਜਿੱਥੇ ਤੈਨੂੰ ਇੱਕ ਰੱਤੀ ਭਰ ਸਮਾਂ ਨਹੀਂ ਦਿੱਤਾ ਨੋਟਿਸ ਕੋਈ ਨਹੀਂ ਖਾਲੀ ਕਰਾ ਲੈਣਾ ਇਹ ਕਾਹਦਾ ਘਰ ਹੈ ਪਰ ਕਿੱਡੀ ਅਜੀਬ ਗੱਲ ਤੂੰ ਇਸੇ ਘਰ ਨੂੰ ਆਪਣਾ ਘਰ ਸਮਝੀ ਬੈਠਾ ਗੁਰੂ ਕਹਿਣ ਲੱਗੇ ਬਣੀ ਅੰਦਰ
कहन लगे मुकाम कर घर बैसना नित चलने की धोख हर वक्त धुख तुक ही लगी रहे फिक्र बनया रहे मैं इस घर छड़ना है मैं इस घर छड़ना कहदा घर नित चलने की धोख मुकाम तापर जानी है या रह नित लोक कहन लगे घर ते ओ है मुकाम टिकाना तो है जिथे लोग नित हमेशा लई रह सकन जिथों कोई कढ़ ना सके तू कह जी दुनिया नू अपनी दुनिया बनाई बैठा है जिथे एक पल भर का भरोसा नहीं तू अगले पल रहना है कि नहीं रहना नानक दुनिया कैसी होई बल्कि गुरु ने इत तक आखिर तक कहन लगे दुखी दुनी सहेड़ी है कहदी दुनिया नानक दुनिया कैसी आपां दुनिया नू पछाणना कहन लगे जदों मैं दुनिया बनाई सी जदों मैं दुनिया बनाना अपनी उदों भी बड़ा दुखी होना मनुख जदों भी दुनिया बनांदा दुखी होके ही बनांदा आपां इसलिए आख दिंदे हमें दौलत बड़े दुखों नाल कमाई है कहने हैं ना बच्चियां नौकरी दा संपदा बड़े दुखों नाल बना है जदों बनाई है उदों भी दुखी सुख के हेत बहुत दुख पावत ते जे पलाओ गुआच जाए पुचाहला आ जाए घर डिग पवे तद भी रोई जांदा है जदों बनाया सी उदों भी दुखी सी जदों चला गया उदों भी दुखी कहन लगे दुखी दुनी सहेड़िए जाए तो लगे दुख दुनिया नु सहेड़न लगे अमी दुखी दुनिया चली जाए तो इंदा मतलब दुनिया दे अगे पिछे दुख ही दुख है दुनिया कैसे मुकामी जोगी ता आसन कर बहे मुल्ला बहे मुकाम पंडित बखाने पोथियां सिद्ध बहें स्थान कहन लगे मैं देखदा कि जड़े भी संसार अंदर अपना अपना टिकाना बना के सारे बैठे ने पर बैठे होना वेख रहे हैं अभी रहना है उन्हें बैठे रहना है कि नहीं रहना ये नहीं देख रहा जिस आसन हम बैठे कहते बैस गया दुनिया की है किस दुनिया से मान कर रहे हैं किस दुनिया नु पकड़ के बैठा है सवाल ये है फरीदा लगे ये संसार दियां वड्याईयां जेड़ियां ने उन्हां नू फड़ के बैठे दुनिया कियां वड्याईयां जला देना केड़ा मुश्किल है मसला दूजे पासे भी है मनुख वड्याई नहीं दे बेचता के रहा होया पकड़ी वड्याईयां दी पकड़ है ही वड्याईयां दी हुण तां होर अगे नालों ज्यादा वसी दायरा बन गया महराना अगे तां कदी बादशाह बादशाहां नाल लड़दे सन बड़े वड्डे वड्डे युद्ध हुंदे सन फौजां इकट्ठियां कीतियां जांदियां सन हथियार इकट्ठे कीते जांदे सन बादशाह बादशाहां नाल लड़दे सन राज भाग ले राज सिंघासन ले लड़ाइयां मैदान हुंदे सन हुण बदलवें रूप विच मिनिस्ट्रियां विच लड़ाइयां हुंदियां ने मिनिस्टर बनन लई पर
ਕਿਹੜੀ ਅਜੀਬ ਗੱਲ ਹੈ। ਹੁਣ ਤਾਂ ਇੱਦੋਂ ਵੀ ਅੱਖ ਅੱਗੇ ਜਾ ਕੇ ਮਿਲਦਾ, ਗੁਰਦੁਆਰਿਆਂ ਵਿੱਚ ਵੀ ਲੜਾਈਆਂ ਹੁੰਦੀਆਂ ਨੇ ਪ੍ਰਧਾਨ ਬਣਨ ਲਈ। ਹੈ ਵਡਿਆਈ ਹੈ ਉਹ ਲੜਾਈਆਂ ਕੇਵਲ ਰਾਜ ਸਿੰਘਾਸਣਿਆਂ 'ਤੇ ਨਹੀਂ ਰਹੀਆਂ, ਉਹ ਲੜਾਈਆਂ ਕੇਵਲ ਮਨਿਸਟਰੀਆਂ ਦੇ ਸਿੰਘਾਸਣਿਆਂ 'ਤੇ ਨਹੀਂ ਰਹੀਆਂ, ਉਹ ਹੁਣ ਗੁਰਦੁਆਰਿਆਂ ਦੀਆਂ ਪ੍ਰਧਾਨਗੀਆਂ ਸਕੱਤਰੀਆਂ 'ਤੇ ਵੀ ਆ। ਕੋਈ ਵੀ ਵਡਿਆਈ ਹੈ ਕਿ ਵਡਿਆਈ ਬਣ ਗਈ ਨੇ, ਅਤੇ ਜਿੱਥੇ ਵਡਿਆਈ ਦੀ ਪਕੜ ਦਾ ਮਸਲਾ ਆ ਜਾਏ ਉੱਥੇ ਰੱਬ ਵਿਸਰ ਜਾਂਦਾ। ਗੁਰੂ ਨੇ ਬਾਣੀ ਵਿੱਚ ਆਖਿਆ, ਦੁਨੀਆ ਕੀਆਂ ਵਡਿਆਈਆਂ ਅੱਗੀ ਛੇਤੀ ਜਾਲ ਅੱਗ ਨਾਲ ਜਲਾ ਦੇ, ਸਾੜ ਦੇ। ਕਿਉਂ ਇੰਨੀ ਜਲੇ ਨਾਮ ਵਿਸਾਰਿਆ, ਇਹਨਾਂ ਸੜ ਜਾਣੀਆਂ ਨੇ, ਇਹਨਾਂ ਜਲ ਜਾਣੀਆਂ ਨੇ, ਰੱਬ ਨਾਲੋਂ ਦੂਰ ਕਰ ਦਿੱਤਾ, ਧਰਮ ਨਾਲੋਂ ਦੂਰ ਕਰ ਦਿੱਤਾ, ਆਪਣੇ ਫਰਜ਼ਾਂ ਆਪਣੀਆਂ ਡਿਊਟੀਆਂ ਨਾਲੋਂ ਦੂਰ ਕਰ ਦਿੱਤਾ। ਸਾਹਮਣੇ ਆ ਜਾਂਦੀਆਂ ਨੇ ਹੱਡ ਬੀਤੀਆਂ, ਜਦੋਂ 84 ਵਿੱਚ ਕਰਫਿਊ ਖਤਮ ਹੋਇਆ, ਪਹਿਲਾ ਸਮਾਗਮ ਹੋਇਆ 22 ਸੈਕਟਰ ਗੁਰਦੁਆਰੇ ਦਾਸ ਵੀ ਸ਼ਾਮਿਲ ਸੀ। ਖੈਰ ਮੈਂ ਉਹਦਾ ਜ਼ਿਕਰ ਕਿਤਾਬ ਵਿੱਚ ਕਰ ਚੁੱਕਾ, ਵਿਸਥਾਰ ਵਿੱਚ ਨਹੀਂ ਜਾਣਾ ਚਾਹੁੰਦਾ। ਭੋਗ ਤੋਂ ਬਾਅਦ ਦੁਨੀਆ ਦਰਵੀ ਹੋਈ ਸੀ, ਹਰ ਅੱਖਾਂ ਵਿੱਚ ਅੱਥਰੂ ਸਨ, ਮਨ ਅੰਦਰ ਇੱਕੋ ਖਿਆਲ ਸੀ, ਸਿੱਖ ਪਰਿਵਾਰ ਲੁੱਟੇ ਗਏ, ਉੱਜੜ ਗਏ। ਦੁਬਾਰਾ ਪਾਰਟੀਸ਼ਨ ਤੋਂ ਭਿਆਨਕ ਸਮਾਂ ਅੱਖਾਂ ਨਾਲ ਦੇਖਣ ਵਿੱਚ ਮਿਲਿਆ। ਮਦਦ ਕੀਤੀ ਜਾਏ, ਚਾਦਰ ਵਿਛਾ ਦਿੱਤੀ ਗਈ। 22 ਸੈਕਟਰ ਗੁਰਦੁਆਰੇ ਦੀ ਗੱਲ, ਹੋ ਸਕਦੇ ਕਿਸੇ ਸੱਜਣ ਦੇਖਿਆ ਹੋਵੇ। ਚਾਦਰ ਵਿਛਾ ਦਿੱਤੀ, ਲੋੜਵੰਦ ਸਿੱਖਾਂ ਦੀ ਮਦਦ ਲਈ ਇੱਥੇ ਮਾਇਆ ਰੱਖੋ। ਕੁਛ ਲੋਕ ਉਹ ਵੀ ਹੁੰਦੇ ਨੇ ਜਿਹੜੇ ਬਹੁਤੀ ਨਹੀਂ ਦੇ ਸਕਦੇ, ਰੁਪਇਆ 2 ਰੁਪਇਆ ਦੇਣ ਜੋਗੇ ਹੁੰਦੇ ਨੇ, ਉਹ ਵਿਚਾਰੇ ਉੱਠਦੇ ਨੇ ਸਿੰਘ ਦੇ, ਸਾਰਿਆਂ ਦੇ ਸਾਹਮਣੇ ਕੀ ਰੱਖਾਂਗਾ। ਉਹਨਾਂ ਕੋਲੋਂ ਲੈਣ ਲਈ ਕੁਛ ਵੀਰ ਉਹ ਵੀ ਉੱਠੇ ਜਿਨ੍ਹਾਂ ਨੇ ਆਪਣੇ ਕੁੜਤਿਆਂ ਦੀਆਂ ਐਂ ਝੋਲੀਆਂ ਫੈਲਾ ਲਈਆਂ, ਅਤੇ ਸੰਗਤ ਵਿੱਚ ਤੁਰ ਪਏ। ਮੇਰੇ ਕੋਲੋਂ ਰਿਹਾ ਨਾ ਗਿਆ, ਅੱਖਾਂ ਵਿੱਚ ਅੱਥਰੂ ਭਰ ਆਏ। ਉਹ ਸਿੱਖਾ, ਅੱਜ ਤੈਨੂੰ ਮੰਗਤਾ ਬਣਾ ਦਿੱਤਾ ਗਿਆ, ਚੋਲ ਫੈਲਾ ਕੇ ਗੁਰਦੁਆਰੇ ਵਿੱਚ ਮੰਗਿਆ ਜਾ ਰਿਹਾ ਸੀ। ਖੈਰ ਮੈਂ ਬਦਲਵੇਂ ਸਮੇਂ ਨੂੰ ਤੁਹਾਡੇ ਕੋਲ ਲਿਜਾਣਾ ਚਾਹੁੰਦਾ। ਅਜੇ ਬਹੁਤੀ ਦੇਰ ਨਹੀਂ ਸੀ ਬੀਤੀ, ਕੁਝ ਦਿਨ ਹੀ ਹੋਏ ਸਨ, ਜਿਵੇਂ ਮੈਂ ਪਿਛਲੀ ਵਾਰ ਕੀਤੀ ਸੀ, ਬਾਹਰੋਂ ਉੱਜੜੇ ਹੋਏ, ਬਰਬਾਦ ਹੋਏ ਹੋਏ ਪਰਿਵਾਰਾਂ ਦੇ ਜੀ ਖਵਾ ਕੇ ਮਰਵਾ ਕੇ ਕੁਰਬਾਨੀਆਂ ਦੇ ਕੇ ਜਿਹੜੇ ਬਚੇ ਖੁਚੇ ਕੁਝ ਜੀ ਸਨ, ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਪੰਜਾਬ ਵੱਲ ਦੌੜੇ ਵੀ ਉਹ ਸਾਡਾ ਘਰ ਹੈ, ਘਰ ਹੈ। ਜਦੋਂ ਪੰਜਾਬ ਵਿੱਚ ਆਏ ਤਾਂ ਤੁਹਾਨੂੰ ਪਤਾ ਵੀ ਇਹ ਤਾਂ ਸਾਡੇ ਘਰਾਂ ਦੀ, ਸਾਡੇ ਧਰਮ ਦੀ ਮਰਿਆਦਾ। ਸਾਡੇ ਕੋਲ ਸਭ ਤੋਂ ਸਾਂਝਾ ਅਸਥਾਨ ਗੁਰਦੁਆਰੇ ਹੁੰਦੇ ਨੇ, ਗੱਲ ਗੁਰਦੁਆਰਿਆਂ ਤੋਂ ਚੱਲ ਰਹੀ ਸੀ। ਜਦੋਂ ਵਡਿਆਈਆਂ ਨਾਲ ਜੁੜ ਜਾਂਦੇ ਨੇ, ਜਦੋਂ ਕੁਰਸੀਆਂ ਨਾਲ ਜੁੜ ਜਾਂਦੇ ਨੇ, ਆਪਣੇ ਫਰਜ਼ ਭੁੱਲ ਜਾਂਦੇ ਨੇ। ਲੋਕ ਸ਼ਰਨਾਰਥੀਆਂ ਵਾਂਗੂ ਦਿੱਲੀ ਅਤੇ ਹੋਰ ਸਟੇਟਾਂ ਵਿੱਚੋਂ ਦੌੜੇ ਪੰਜਾਬ ਦੀ ਧਰਤੀ ਵੱਲ,
ਅਤੇ ਸਭ ਤੋਂ ਪਹਿਲਾਂ ਜਿਹਦੀ ਤਾਂ ਕੋਈ ਵਾਕਫੀਅਤ ਸੀ ਜਾਂ ਜਿਹਦੇ ਕੋਲ ਦੌਲਤ ਸੀ ਨਾਲ ਲਿਆ ਉਹ ਮਨੁੱਖ ਤਾਂ ਚਲੋ ਅਮੀਰ ਆਦਮੀ ਨੇ ਕਿਸੇ ਨੇ ਕੋਈ ਕੋਠੀ ਕਿਰਾਏ 'ਤੇ ਲੈ ਲਈ, ਕਿਸੇ ਨੇ ਕੋਈ ਅਪਾਰਟਮੈਂਟ ਕਿਰਾਏ 'ਤੇ ਲੈ ਲਿਆ, ਕੋਈ ਕਿਸੇ ਆਪਣੇ ਰਿਸ਼ਤੇਦਾਰ ਕੋਲ ਜਾ ਕੇ ਟਿਕ ਗਿਆ। ਕੁਛ ਹਜ਼ਾਰਾਂ ਦੀ ਤਾਦਾਦ ਵਿੱਚ ਉਹ ਵੀ ਲੋਕ ਸਨ ਜਿਨ੍ਹਾਂ ਦਾ ਕੋਈ ਟਿਕਾਣਾ ਨਹੀਂ ਸੀ, ਜਿਨ੍ਹਾਂ ਦਾ ਕੋਈ ਸਾਥੀ ਨਹੀਂ ਸੀ। ਉਹਨਾਂ ਕੋਲ ਇੱਕੋ ਹੀ ਸੀ, ਗੁਰੂ ਘਰ। ਜਿਵੇਂ ਸਤਿਗੁਰੂ ਨੇ ਬਾਣੀ ਵਿੱਚ ਕਿਲਵਸ ਕਹਿਣੀ ਨਾ, ਵਿਦਨ ਖੂਹੀ ਮੁੰਦ ਅਕੇਲੀ, ਨਾ ਕੋ ਸਾਥੀ ਨਾ ਕੋ ਬੇਲੀ। ਅਤੇ ਅਗਲੇ ਪਾਸੇ ਜਵਾਬ ਮਿਲਿਆ, ਕਹਿਣ ਲੱਗੇ ਕਰ ਕਿਰਪਾ ਸਾਧ ਸੰਗ ਮੇਲੀ, ਜਾਂ ਫਿਰ ਦੇਖਾ ਤਾਂ ਮੇਰਾ ਅਲੋ ਬੇਲੀ। ਉਹਨਾਂ ਨੂੰ ਆਪਣਾ ਗੁਰੂ ਨਾਲ ਰਿਸ਼ਤਾ ਹੀ ਚੇਤਾ ਹੁੰਦਾ ਸੀ। ਸ਼ਰਨਾਰਥੀ ਬਣ ਕੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਸੈਂਕੜੇ ਲੋਕ ਗੁਰਦੁਆਰਿਆਂ ਵਿੱਚ ਅੱਟ ਕੇ, ਮੈਂ ਅੱਖੀਂ ਜੋ ਕੁਝ ਵੇਖਿਆ ਉਹ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਗੁਰਦੁਆਰਿਆਂ ਵਿੱਚ ਆ ਕੇ ਸੈਂਕੜਿਆਂ ਦੀ ਤਾਦਾਦ ਵਿੱਚ, ਪਰਿਵਾਰ ਬਰਾਂਡਿਆਂ ਵਿੱਚ, ਜਿੱਥੇ ਕਿਸੇ ਨੂੰ ਥਾਂ ਮਿਲੀ ਜ਼ਮੀਨ 'ਤੇ ਬੈਠੇ ਸਨ। ਹਿੰਦੁਸਤਾਨ ਦੀ ਸਰਕਾਰ ਨੂੰ ਇਹ ਵੀ ਨਹੀਂ ਸੀ ਚੰਗਾ ਲੱਗਦਾ, ਕਿਉਂਕਿ ਉਹਨਾਂ ਦਾ ਸ਼ਰਨਾਰਥੀ ਬਣ ਕੇ ਇੱਥੋਂ ਜਾਣਾ ਅਤੇ ਜਾ ਕੇ ਇਉਂ ਕਾਫਲੇ ਦੇ ਰੂਪ ਵਿੱਚ ਬੈਠਣਾ, ਬਾਹਰਲੀਆਂ ਹਕੂਮਤਾਂ, ਬਾਹਰਲੇ ਸੰਸਾਰ ਨੂੰ ਪਤਾ ਲੱਗਦਾ ਸਾਡੇ ਜ਼ੁਲਮਾਂ ਦਾ, ਅਤੇ ਇਹਦੇ ਨਾਲ ਜਜ਼ਬਾ ਹੋਰ ਫੈਲਦਾ, ਸਿੱਖ ਇਕੱਠੇ ਹੁੰਦੇ ਨੇ, ਉਹਨਾਂ ਦਾ ਆਤਮਿਕ ਬਲ ਵੱਧਦਾ ਹੈ, ਸ਼ਕਤੀ ਬਣਦੀ ਹੈ ਕਿ ਸਾਡੇ ਨਾਲ ਆ ਕੁਝ ਹੋਇਆ ਹੈ, ਇਸ ਲਈ ਉੱਥੇ ਨਹੀਂ ਰਹਿਣੇ ਚਾਹੀਦੇ। ਪਿੱਛੋਂ ਆਰਡਰ ਆ ਗਿਆ ਕਿ ਗੁਰਦੁਆਰਿਆਂ ਵਿੱਚ ਇਹ ਸ਼ਰਨਾਰਥੀ ਨਾ ਰਹਿਣ। ਮੈਂ ਜਿੱਥੇ ਰੁਕਣਾ ਚਾਹੁੰਦਾ, ਇਹ ਸੈਂਕੜੇ ਸ਼ਰਨਾਰਥੀ ਜਿਹੜੇ ਕੇਵਲ ਰੋਟੀ ਲਈ, ਸਿਰ ਲੁਕਾਉਣ ਲਈ ਬਰਾਂਡਿਆਂ ਵਿੱਚ ਬੈਠੇ ਨੇ, ਇਹ ਵੀ ਇੱਥੇ ਨਹੀਂ ਰਹਿਣੇ ਚਾਹੀਦੇ, ਗੁਰਦੁਆਰਿਆਂ ਵਿੱਚ ਵੀ ਨਹੀਂ ਰਹਿਣੇ ਚਾਹੀਦੇ। ਅੱਖੀਂ ਦੇਖਿਆ ਕਿ ਜਿਸ ਵੇਲੇ ਮਸਲਾ ਇਹ ਆ ਗਿਆ, ਸਾਡੀਆਂ ਪ੍ਰਧਾਨਗੀਆਂ ਨੂੰ, ਸਾਡੀਆਂ ਸਕੱਤਰੀਆਂ ਨੂੰ ਖਤਰਾ ਹੈ, ਪਿੱਛੋਂ ਆਰਡਰ ਆ ਗਿਆ ਖਾਲੀ ਕਰਵਾਓ ਗੁਰਦੁਆਰੇ। ਉਸੇ ਵੇਲੇ ਆਰਡਰ ਸੁਣਾਉਣੇ ਸ਼ੁਰੂ ਕਰ ਦਿੱਤੇ, ਬੱਚੇ ਇੱਥੇ ਗੰਦ ਪਾਉਂਦੇ ਨੇ, ਬੱਚੇ ਇੱਥੇ ਰੌਲਾ ਪਾਉਂਦੇ ਨੇ, ਕੀਰਤਨ ਦਾ ਸਮਾਂ ਹੁੰਦਾ, ਬੱਚੇ ਖੇਡਦੇ ਨੇ, ਇਸ ਲਈ ਤੁਹਾਡੇ ਜੋਗੀ ਥਾਂ ਇਸ ਗੁਰਦੁਆਰੇ ਵਿੱਚ ਨਹੀਂ, ਚਲੇ ਜਾਓ ਜਿੱਥੇ ਸਿਰ ਆਉਂਦਾ ਲੁਕਾ ਲਓ। ਪਰ ਧੱਕੇ ਮਾਰ ਕੇ ਉਹ ਸ਼ਰਨਾਰਥੀ ਰੂਪ ਵਿੱਚ ਆਏ ਹੋਏ ਸਿੱਖਾਂ ਨੂੰ ਸਿੱਖ ਅਖਵਾਉਣ ਵਾਲੇ ਗੁਰਦੁਆਰੇ ਵਿੱਚੋਂ ਕੱਢਿਆ ਗਿਆ। ਦਾਸ ਨੇ ਅੱਖੀਂ ਦੇਖਿਆ ਚੰਡੀਗੜ੍ਹ ਦੇ ਸਾਹ ਗੁਰਦੁਆਰੇ ਵਿੱਚ ਇਹ ਸਭ ਕੁਝ ਕਿਉਂ ਹੋਇਆ? ਕੇਵਲ ਇਸ ਲਈ ਸਰਕਾਰ ਨਾਰਾਜ਼ ਨਾ ਹੋ ਜਾਏ, ਕਿਤੇ ਸਾਡੀਆਂ ਪ੍ਰਧਾਨਗੀਆਂ ਸਕੱਤਰੀਆਂ ਅਤੇ ਕੁਰਸੀਆਂ ਨਾ ਚਲੀਆਂ ਜਾਣ, ਉਹ ਭਲੇ ਹੋ। ਜੇ ਕਦੀ ਰਾਜ ਸਿੰਘਾਸਨਾਂ ਲਈ ਉਦੋਂ ਜ਼ੁਲਮ ਹੁੰਦੇ ਸਨ, ਜੇ ਕਦੀ ਮਿਨਿਸਟਰੀਆਂ ਦੇ ਦਾਇਰੇ ਵਿੱਚ ਜਾ ਕੇ ਸਿਆਸਤ ਦੇ ਅਦਾਰਿਆਂ ਵਿੱਚ ਜ਼ੁਲਮ ਹੁੰਦੇ ਨੇ, ਤਾਂ ਉਹ ਜ਼ੁਲਮ ਗੁਰਦੁਆਰਿਆਂ ਵਿੱਚ ਬੈਠੇ ਹੋਏ ਲੋਕਾਂ ਨੇ ਵੀ ਕੀਤੇ। ਗੁਰੂ ਨੇ ਐਵੇਂ ਨਹੀਂ ਆਖਿਆ ਕਿ ਮਨੁੱਖ ਆਪਣਾ ਟਿਕਾਣਾ ਨਹੀਂ ਸਮਝ ਸਕਦਾ। ਕਹਿਣ ਲੱਗੇ ਜੋਗੀ ਤਾਂ ਆਸਨ ਕਰ ਰਹੇ, ਮੁੱਲਾਂ ਵਹੇ ਮੁਕਾਮ, ਪੰਡਿਤ ਵਖਾਣੇ ਪੋਥੀਆਂ, ਸਿੱਧ ਵਹੇ ਯੁਗ ਸਥਾਨ। ਇਹ ਸਾਡੀ ਹਾਲਤ ਸੀ। ਜਦੋਂ ਅਸੀਂ ਦੁਨੀਆਂ ਨੂੰ ਸੰਸਾਰ ਦਾ ਇਹ ਪੱਖ ਦੇਖਾਂਗੇ, ਤਾਂ ਮੈਨੂੰ ਫਿਰ ਉਹ ਗੱਲ ਯਾਦ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਆ ਜਾਂਦੀ ਹੈ, ਜਿਨ੍ਹਾਂ ਆਖਿਆ ਕਿ ਦਰਖਤ ਦੇ ਦੁਆਲੇ ਕੁਹਾੜੀ ਮੋਢੇ 'ਤੇ ਉਠਾ ਕੇ ਲੱਕੜਹਾਰਾ ਆ ਗਿਆ। ਭਾਈ ਵੀਰ ਸਿੰਘ ਕਹਿੰਦੇ ਨੇ ਰੋ ਪਿਆ ਦਰਖਤ 'ਤੇ, ਉਹਨੇ ਇੱਕ ਉਲਾਂਭਾ ਦਿੱਤਾ। ਕਹਿਣ ਲੱਗਾ ਦੁਨੀਆਂ ਦੇ ਛੋਟੇ ਦਿਲਾਂ ਵੱਲ ਲੋਕੋ, ਦੁਨੀਆਂ ਦੇ ਤੰਗ ਦਿਲ ਲੋਕੋ, ਤੁਸੀਂ ਅਸਾਂ ਨਾਲ ਕਿਉਂ ਲੜਦੇ? ਸਾਡੀ ਤੁਹਾਡੀ ਕੀ ਨਾਰਾਜ਼ਗੀ ਹੈ? ਅਸੀਂ ਤੁਹਾਡਾ ਕੀ ਗੁਆਇਆ?
ਕਹਿੰਦਾ 2 ਫੁੱਟ ਥਾਂ ਧਰਤੀ ਤੇ ਮਲਣੇ ਜੜ ਤਾਂ 2-4 ਫੁੱਟ ਵਿੱਚ ਹੀ ਹੁੰਦੀ ਹੈ ਉਹਨੇ ਆਖਿਆ 2-4 ਫੁੱਟ ਥਾਂ ਧਰਤੀ ਤੇ ਮਲਣੇ ਵਧਦੇ ਆ ਆਕਾਸ਼ ਵੱਲ ਜਿੱਥੇ ਤੁਹਾਡਾ ਦਾਵਾ ਨਾ ਹੋਵੇ ਤੇ ਜਿਹੜਾ ਅਸੀਂ 2-4 ਫੁੱਟ ਥਾਂ ਮਲਣੇ ਆ ਉਹਦਾ ਵੀ ਵਜ਼ਾਨਾ ਦੇਣੇ ਆ ਮਿੱਠੇ ਫਲ ਤੁਹਾਨੂੰ ਦਿੰਦੇ ਹਾਂ ਠੰਡੀ ਛਾਂ ਤੁਹਾਨੂੰ ਦਿੰਦੇ ਹਾਂ ਉਹ 2-4 ਫੁੱਟ ਥਾਂ ਦੇ ਬਦਲੇ ਵਿੱਚ ਫਿਰ ਵੀ ਤੁਹਾਨੂੰ ਸਾਡੀ ਉਹ 2-4 ਫੁੱਟ ਮੱਲੀ ਹੋਈ ਥਾਂ ਚੰਗੀ ਨਹੀਂ ਲੱਗਦੀ ਆਹ ਕੁਹਾੜਾ ਚੁੱਕ ਕੇ ਆ ਗਏ ਹੋ ਕਿ ਇਹ 2 ਫੁੱਟ ਥਾਂ 'ਤੇ ਆਪਣਾ ਆਸਣ ਲਾ ਕੇ ਕਿਉਂ ਬੈਠਾ ਹੈ ਸੰਸਾਰ ਦੀ ਕਹਾਣੀ ਇਸ ਮੁਕਾਮ ਨੂੰ ਪਛਾਣਨਾ ਅਤੇ ਹੁਣ ਦੇਖਣਾ ਆਪਣੇ ਆਉਣ ਵਾਲੇ ਫਿਰ ਅਗਲੇ ਵੀਕੇ ਵਿੱਚ ਇਹ ਹੈ ਕਿ ਦੂਜਾ ਪੱਖ ਇਸ ਵਿਗੜੇ ਹੋਏ ਸੰਸਾਰ ਨੂੰ ਸੁਧਾਰਨਾ ਕਿਵੇਂ ਅਸੀਂ ਯੋਗ ਕਿਵੇਂ ਬਣਾਉਣਾ ਹੈ ਗੁਰੂ ਨੇ ਆਖਿਆ ਕਹਿਣ ਲੱਗੇ ਨਾਲ ਨੇ ਤੇ ਦੁਨੀਆ ਕੈਸੀ ਹੋਈ ਨਾਨੇ ਕੇ ਦੁਨੀਆ ਕੈਸੀ ਹੋਈ ਦੁਨੀਆ ਕੈਸੀ ਹੋਈ ਸਾਲ ਕੇ ਮਿੱਤ ਨਾ ਰਹਿਆ ਅੰਦਰ ਦੁੱਖ ਵੇਲੇ ਮਿੱਤਰ ਪਛਾਣੇ ਜਾਂਦੇ ਨੇ ਸਾਲ ਮਿੱਤ ਨਾ ਰਹੇ ਕੋਈ ਭਾਈ ਬੰਦੀ ਹੇਤ ਚੁਕਾ ਸਮੇਂ ਵਿੱਚ ਇਹ ਵੀ ਦੇਖਣਾ ਦੁਨੀਆ ਜੇ ਮਾੜੀ ਹੈ ਤਾਂ ਮਾੜੀ ਕਿਹਨੇ ਬਣਾਈ ਹੈ ਰੱਬ ਤਾਂ ਬਹੁਤ ਚੰਗਾ ਜਿਹਨੇ ਦੁਨੀਆ ਬਣਾਈ ਹੈ ਅਸੀਂ ਤੁਸੀਂ ਤਾਂ ਬਣਾਈ ਨਹੀਂ ਅਤੇ ਫਿਰ ਇਸ ਦੁਨੀਆ ਨੂੰ ਇੰਨਾ ਮਤਲਬ ਪ੍ਰਸਤ ਇਸ ਦੁਨੀਆ ਨੂੰ ਇੰਨਾ ਮੈਲਾ ਇੰਨਾ ਗੁਨਾਹਗਾਰ ਕਿਹਨੇ ਬਣਾਇਆ ਹੈ ਕਿ ਅੱਜ ਦੁਨੀਆ ਤੋਂ ਸਾਨੂੰ ਨਫ਼ਰਤ ਹੋ ਰਹੀ ਹੈ ਜੋ ਦੇਖ ਰਹੇ ਹਾਂ ਇਸ ਪੱਖ ਨੂੰ ਵੀ ਵਿਚਾਰਨਾ ਹੈ ਅਤੇ ਫਿਰ ਇਸ ਦੁਨੀਆ ਦਾ ਸੁਧਾਰ ਕਿਵੇਂ ਹੋਵੇ ਇਸ ਪੱਖ ਨੂੰ ਵੀ ਵਿਚਾਰਨਾ ਹੈ ਮੈਂ ਚਾਹੁੰਦਾ ਸਾਂ ਇਸ ਲਈ ਇਸ ਸਬਜੈਕਟ ਦੇ ਹਰ ਪਹਿਲੂ ਨੂੰ ਵਿਚਾਰੀਏ ਕਿਉਂਕਿ ਸਾਡੀ ਜ਼ਿੰਦਗੀ ਦਾ ਹਿੱਸਾ ਅਸੀਂ ਦੁਨੀਆ ਵਿੱਚ ਰਹਿਣਾ ਹੈ ਅਤੇ ਕਿਵੇਂ ਰਹਿਣਾ ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾ ਚੁੱਕਾਂ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ